न्यूज ऑफ भारत, सत्य की राह पर। नमस्कार, आप देख रहे हैं न्यूज ऑफ भारत और मैं हूं आपके साथ छवि। अमृतसर में जौड़ा फाटक रेल हादसे के पीड़ितों और पारिवारिक सदस्यों के साथ पंजाब प्रदेश कांग्रेस कमेटी के पूर्व सचिव और प्रवक्ता मनदीप सिंह मन्ना ने मीटिंग के दौरान रेल हादसों के पीड़ितों और पारिवारिक सदस्यों के साथ बातचीत के दौरान उन्हें आ रही मुश्किलों के बारे में पूछा और उन्होंने कहा कि पीड़ितों का 5-5 लाख रुपए देकर मुंह बंद करवाने वाली सरकार ये मत सोचे कि मामला शांत हो गया है। लोग सरकारी नौकरी चाहते हैं। अगर सरकार ने पीड़ितों के पारिवारिक सदस्यों को नौकरी नहीं दी तो वो पीड़ितों के साथ संघर्ष के मैदान में उतर आएंगे। और प्रवक्ता मनदीप सिंह मन्ना ने कहा कि पंजाब सरकार की ओर से दावों के बावजूद अमृतसर जौड़ा फाटक रेल हादसे के दोषियों के खिलाफ अभी तक कोई कानूनी कार्यवाही न करना साबित करता है कि सरकार दोषियों को बचाना चाहती है। ये सब कुछ कैबिनेट मंत्री नवजोत सिंह सिद्धू के इशारों पर हो रहा है। पीड़ितों को चुप करवाने के लिए समय समय पर थोड़े थोड़े पैसे दिए जा रहे हैं। गड्डी बज गई मेरे तो मेरी बांह हजे तक भी नहीं जुड़ी। ठीक है, मैं सरकार को यही चाहना वा, पैसे लगन डे ने, पैसे है नहीं अपने को तो आपां दा इलाज करना चाहिए। सरकार ने इन्नी गल कही थी कि पैसे आपां देवांगे, पैसे आपां लावांगे तुहाडे ते सारे पैसे तुहाडे फ्री होएगे। फ्री इलाज होण नहीं दिया, पैसे अपने कोलों लाण डे आ, जिहड़े हैगे वो भी खाधे गए। हुण 2800 रुपए टीके लियाने वो भी नहीं टीके लियांदे क्योंकि हड्डी जुड़ी नहीं। ऐतकी भी गए 3 महीने का कहा ही उन्होंने बनाया सी, वो हजे तक हड्डी जुड़ी नहीं। अमनदीप हॉस्पिटल अपना इलाज होया है। सरकार वालों कहा गया हाँ जी इलाज फ्री होएगा, पर फ्री इलाज वाला कोई मसला हल ही नहीं होण दिया। हुण पैसे कित्थों आणगे? हुण पैसिਆਂ करके मैं फिर इस तरह आण दिया वा। हुण ऐसे करके मीटिंग रखी गई तो मैं आया वा। हाँ जी, मैनू 50,000 रुपया जिहड़ा मिलिया वा बस। मेरा नाम मनजीत कौर। कौन सी ਤੁਹਾਡੇ ਘਰ ਦਾ? मेरा बेटा सीगा। कितनी उम्र सी? 27 साल। मतलब ਚੂਲਾ ਤੇ ਮੋਢਾ ਫ੍ਰੈਕਚਰ ਹੋਇਆ ਉਹਦਾ। ਤੇ ਸਰਕਾਰਾਂ ਵੱਲੋਂ ਜਿਹੜਾ ਕਿਹਾ ਹੈ ਫ੍ਰੀ ਇਲਾਜ ਕੀਤਾ ਜਾਏਗਾ ਉਹ ਹੋ ਗਿਆ? ਉਹ ਇਲਾਜ ਫ੍ਰੀ ਕੀਤਾ ਬਸ ਉੱਥੇ ਜਿੰਨੀ ਦੇ ਅਸੀਂ ਹਸਪੀਟਲ ਸੀਗੇ। ਬਾਅਦ ਚ ਕੋਈ ਇਲਾਜ ਨਹੀਂ ਫ੍ਰੀ। ਬਾਅਦ ਚ ਜਿਹੜਾ ਉਹਨਾਂ 50,000 ਸਾਨੂੰ ਦਿੱਤਾ ਸਾਡਾ ਉਹ ਵੀ ਲੱਗ ਗਿਆ। ਹੁਣ ਦੁਬਾਰਾ ਉਹਨਾਂ ਨੇ ਆਪਰੇਸ਼ਨ ਦੱਸਤਾ ਮਨਦੀਪ ਵਾਲਿਆਂ ਨੇ। ਕੱਲ ਔਜਲਾ ਸਰ ਦੇ ਇੱਥੇ ਆਏ ਸੀਗੇ, ਉਹਨਾਂ ਨੂੰ ਅਸੀਂ ਕਿਹਾ ਸੀ ਕਿ ਸਾਡਾ ਦੁਬਾਰਾ ਆਪਰੇਸ਼ਨ ਹੋਣਾ ਤੇ ਉਹਨਾਂ ਨੇ ਕਿਹਾ ਕਿ ਗੁਰੂ ਨਾਨਕ ਹਸਪੀਟਲ ਹੋ ਸਕਦਾ ਵਾ, ਅਮਨਦੀਪ ਨਹੀਂ ਹੋ ਸਕਦਾ। ਅਸੀਂ ਅਮਨਦੀਪ ਹੀ ਕਰਵਾਉਣਾ ਚਾਹੁੰਦੇ ਆ ਵੀ ਗੁਰੂ ਨਾਨਕ ਹਸਪੀਟਲ ਸਾਡੇ ਬੱਚੇ ਦਾ ਇਲਾਜ ਹੀ ਨਹੀਂ ਹੋਇਆ। ਜਦੋਂ ਅੱਜ ਮਨਦੀਪ ਸਿੰਘ ਮੰਨਾ ਜੀ ਆਏ ਤੁਹਾਡੇ ਕੋਲ, ਉਹਨਾਂ ਨੇ ਬਹੁਤ ਚੰਗਾ ਕੀਤਾ ਆ ਕੇ ਇੱਥੇ ਕਿ ਜਦੋਂ ਮੰਤਰੀ ਨੇ ਸੁਪਰੀਮੋ ਪਾਵਰ ਹੁੰਦਾ ਹੈ, ਜਿਹੜਾ ਮੁੱਖ ਮੰਤਰੀ ਹੁੰਦਾ, ਉਹਨਾਂ ਨੇ ਕਿਹਾ ਸੀਗਾ ਕਿ 4 ਹਫ਼ਤਿਆਂ ਦੇ ਵਿੱਚ ਇਹਦੀ ਜਾਂਚ ਜਿਹੜੀ ਮੁਕੰਮਲ ਕਰ ਲਈ ਜਾਊਗੀ। ਮੈਂ ਪੁੱਛਣਾ ਚਾਹੁੰਦਾ ਕਿ ਕੈਪਟਨ ਅਮਰਿੰਦਰ ਸਿੰਘ ਸੂਬੇ ਦਾ ਮੁਖੀ ਆਪ ਇੱਥੇ ਵਿਜ਼ਿਟ ਕਰਕੇ ਗਿਆ ਹੋਵੇ ਔਰ ਉਹ ਇਨਕੁਆਇਰੀ ਅਜੇ ਤੱਕ ਫਾਈਨਲ ਨਾ ਕੀਤੀ ਹੋਵੇ, ਉਹ ਦੋਸ਼ੀ ਨਾ ਫੜੇ ਗਏ ਹੋਣ। ਕੀ ਮੈਂ ਪੁੱਛਣਾ ਹੈ ਕੈਪਟਨ ਅਮਰਿੰਦਰ ਸਿੰਘ ਨੂੰ ਇਹ ਚਾਹੁੰਦਾ ਕਿ ਕੀ ਨਵਜੋਤ ਸਿੰਘ ਸਿੱਧੂ ਤੁਹਾਡੇ ਉੱਤੇ ਇੰਨੇ ਜ਼ਿਆਦਾ ਹਾਵੀ ਨੇ, ਉਹ ਇੰਨੀ ਜ਼ਿਆਦਾ ਉਹਦੀ ਮਤਲਬ ਤੁਹਾਡੇ ਅਫਸਰਾਂ ਤੇ ਤੁਹਾਡੇ ਤੋਂ ਬਾਹਰ ਜਾ ਕੇ ਚੱਲਦੀ ਹੈ ਕਿ ਉਸ ਰਿਪੋਰਟ ਨੂੰ ਉਹ ਜਨਤਕ ਹੀ ਨਹੀਂ ਹੋਣ ਦੇ ਰਹੇ ਔਰ ਉਹਦੇ ਨਾਲ ਉਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਹੋ ਰਹੀ। ਜਾਂਚ ਅਫਸਰ ਜਿਹੜੇ ਲਗਾਏ ਗਏ ਸੀਗੇ ਬੀ ਪੁਰਸ਼ਾਰਥ ਜੀ, ਉਹਨਾਂ ਨੇ 4 ਹਫ਼ਤੇ 'ਚ ਕਹਿਤਾ ਸੀ ਕਿ ਮੈਂ ਜਾਂਚ ਪੂਰੀ ਕਰ ਲਈ ਹੈ ਤੇ ਰਿਪੋਰਟ ਆਉਣ ਦੇ ਵਿੱਚ ਹੀ 2 ਮਹੀਨੇ ਲੱਗ ਗਏ। ਕੀ ਇਹ ਮੈਂ ਪੁੱਛਣਾ ਹੈ ਕਿ ਇਹ ਜਿਹੜੀ ਰਿਪੋਰਟ ਹੈ ਪੁਰਾਣੇ ਯੁੱਗਾਂ ਵਾਂਗੂ ਕਬੂਤਰ ਦੇ ਪੈਰ 'ਚ ਬੰਨ ਕੇ ਆਉਣੀ ਸੀਗੀ? ਇਹ ਇੰਟਰਨੈਟ ਦਾ ਯੁੱਗ ਹੈ, 1 ਮਿੰਟ 'ਚ ਕਲਿੱਕ ਕਰੋ ਤੇ ਰਿਪੋਰਟ ਕਿਤੇ ਦੀ ਕਿਤੇ ਦੁਨੀਆ ਦੇ ਵਿੱਚ ਭੇਜ ਲਓ। ਇਹ ਲੋਕ ਇਹਨਾਂ ਗਰੀਬ ਲੋਕਾਂ ਦੇ ਨਾਲ ਮਜ਼ਾਕ ਕੀਤਾ ਗਿਆ, ਇਹਨਾਂ ਗਰੀਬ ਲੋਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕੀਤਾ ਗਿਆ। ਇੱਥੇ ਸਿਰਫ ਗਰੀਬ ਮਰੇ ਸੀਗੇ, ਤਾਂ ਕਰਕੇ ਜਿਹੜੀ ਸਰਕਾਰ ਉਹ ਗੰਭੀਰ ਨਹੀਂ ਹੈ। ਇੱਥੇ ਵੱਡੇ ਧਨਾੜ ਲੋਕ ਮਰੇ ਹੁੰਦੇ, ਕਿਸੇ ਮੰਤਰੀ ਦਾ ਕੋ ਮਰਿਆ ਹੁੰਦਾ, ਨਵਜੋਤ ਸਿੰਘ ਸਿੱਧੂ ਦੇ ਘਰੋਂ ਮਰਿਆ ਹੁੰਦਾ ਜਾਂ ਕੋਈ ਮੇਰੇ ਘਰੋਂ ਕੋ ਮਰਿਆ ਹੁੰਦਾ ਤੇ ਸ਼ਾਇਦ ਇਹ ਹਾਲਾਤ ਜਿਹੜੇ ਉਹ ਹੋਰ ਹੋ ਸਕਦੇ ਸੀਗੇ। ਇਹ ਸਿਰਫ ਗਰੀਬਾਂ ਦਾ ਮਜ਼ਾਕ ਉਡਾਇਆ ਗਿਆ। ਇਹ ਲੋਕ ਅੱਜ ਮੈਂ ਤਾਂ ਇਕੱਠੇ ਕੀਤੇ ਸੀਗੇ, ਚਾਹੇ ਇਹਨੂੰ ਸਿਆਸਤ ਕਹਿ ਲਓ ਚਾਹੇ ਕੁਝ ਵੀ ਕਹਿ ਲਓ, ਕਿਉਂਕਿ ਆਪੋਜੀਸ਼ਨ ਜਿੰਨਾ ਚਿਰ ਨਾ ਹੋਵੇ, ਸਰਕਾਰ ਦੀ ਨੁਕਤਾਚੀਨੀ ਕਰਨ ਵਾਲੇ ਲੋਕ ਨਾ ਹੋਣ, ਲੋਕਾਂ ਨੂੰ ਇਨਸਾਫ ਨਹੀਂ ਮਿਲ ਸਕਦਾ। ਨਵਜੋਤ ਸਿੰਘ ਸਿੱਧੂ ਨੇ ਕਿਹਾ ਸੀਗਾ ਮੈਂ ਬੱਚੇ ਗੋਦ ਲੈਣੇ ਨੇ, ਅੱਜ ਮੈਂ ਸਾਰੀ ਦੁਨੀਆ ਇਕੱਠੀ ਕੀਤੀ। न्यूज ऑफ भारत, सत्य की राह पर।